ਦਰਸ਼ਨ ਭੇਖ ਕਰੋ ਜੋਗਿੰਦਰਾ, ਮੁੰਦਰਾ ਝੋਲੀ ਖਿੰਥਾ। ਬਾਹਰ ਅੰਤਰ ਏਕ ਸਰੇਵੋ, ਖਟ ਦਰਸ਼ਨ ਇਕ ਪੰਥਾ। ਇਨ ਵਿਧ ਮਨ ਸਮਝਾਈਐ ਪੁਰਖਾ, ਬਹੁੜ ਚੋਟ ਨ ਖਾਈਐ। ਨਾਨਕ ਬੋਲੇ ਗੁਰਮੁਖ ਬੂਝੈ, ਜੋਗ ਜੁਗਤ ਇਵ ਪਾਈਐ। ਜੋਗੀਆਂ ਦੇ ਮੁਖੀ ਲਾਹੌਰੀ ਭਾ ਨੇ ਸਤਿਗੁਰ ਜੀ ਦੀ ਗੱਲ ਧਿਆਨ ਨਾਲ ਸੁਣੀ ਹੋਵੇ ਅਜਿਹਾ ਮਾਲੂਮ ਨਹੀਂ ਹੁੰਦਾ। ਇਉਂ ਲੱਗਦਾ ਹੈ ਕਿ ਉਹ ਤਾਂ ਕੋਈ ਚੰਗਾ ਤਕੜਾ ਨਸ਼ਾ ਕਰਕੇ ਗੋਸ਼ਟੀ ਕਰਨ ਲਈ ਤਿਆਰ ਹੋ ਕੇ ਆਇਆ ਹੋਵੇਗਾ। ਦੂਸਰੇ ਦੀ ਗੱਲ ਨੂੰ ਸਕਾਰਾਤਮਕ ਢੰਗ ਨਾਲ ਸੁਣਨਾ ਤਾਂ ਮਨਮੁਖਾਂ ਦੀ ਕਿਤਾਬ ਵਿੱਚ ਲਿਖਿਆ ਹੀ ਨਹੀਂ ਹੁੰਦਾ। ਪਰ ਇਹ ਲਾਹੌਰੀ ਭਾ ਤਾਂ ਮਨਮੁਖਾਂ ਦਾ ਵੀ ਗੁਰੂ ਸੀ। ਸਤਿਗੁਰ ਜੀ ਦੀ ਗੱਲ ਦਾ ਇਸ ਉੱਤੇ ਅਸਰ ਕਿਸ ਤਰ੍ਹਾਂ ਹੋ ਸਕਦਾ ਹੈ? ਭਗਤ ਕਬੀਰ ਜੀ ਅਨੁਸਾਰ ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ। ਅੰਧੇ ਏਕ ਨ ਲਾਗਈ, ਜਿਉਂ ਬਾਸ ਬਜਾਈਏ ਫੂਕ। ਭਾਵ ਕਬੀਰ ਜੀ ਨੇ ਵੀ ਇਹਨਾਂ ਜੋਗੀਆਂ ਦੇ ਸਮੇਂ ਆਗੂਆਂ ਨਾਲ ਸਿਰ ਖਪਾਈ ਕਰਕੇ ਅੰਤ ਨੂੰ ਇਹ ਕਹਿ ਦਿੱਤਾ ਕਿ ਪੂਰਾ ਸਤਿਗੁਰ ਵੀ ਕੀ ਕਰ ਸਕਦਾ ਹੈ ਜਦ ਸੁਣਨ ਵਾਲਾ ਸਿੱਖ ਉਸ ਬਾਂਸ ਦੀ ਪੋਲੀ ਨਦੀ ਵਰਗਾ ਹੈ, ਜਿਸ ਦੇ ਇੱਕ ਪਾਸੇ ਮਾਰੀ ਹੋਈ ਫੂਕ ਦੂਜੇ ਪਾਸੇ ਜਿਉਂ ਦੀ ਤਿਉਂ ਨਿਕਲ ਜਾਂਦੀ ਹੈ। ਜਦੋਂ ਸਿੱਖ ਘੋਰ ਅੰਧ ਗਿਆਨ ਤੋਂ ਗ੍ਰਸਤ ਹੋਇਆ ਹੋਵੇ, ਉਸ ਉੱਤੇ ਗੁਰੂ ਉਪਦੇਸ਼ ਦਾ ਕੋਈ ਅਸਰ ਨਹੀਂ ਹੋਇਆ ਕਰਦਾ, ਪਰੰਤੂ ਪਰਉਪਕਾਰੀ ਸਤਿਗੁਰ ਜੀ ਨੇ ਆਪਣਾ ਫਰਜ਼ ਨਿਭਾਉਣਾ ਹੁੰਦਾ ਹੈ। ਸਿੱਖ ਦੇ ਸਮਝ ਵਿੱਚ ਆਉਣਾ ਜਾਂ ਨਾ ਆਉਣਾ ਤਾਂ ਪਰਮੇਸ਼ਰ ਦੇ ਵੱਸ ਦੀ ਗੱਲ ਹੈ। ਮੇਘੇ ਨੇ ਤਾਂ ਵਰਸ਼ਣਾ ਹੁੰਦਾ ਹੈ, ਅੱਗੋਂ ਜਿਹੋ ਜਿਹੀ ਧਰਤੀ ਹੋਵੇਗੀ ਉਹੋ ਜਿਹਾ ਉਹ ਲਾਭ ਪ੍ਰਾਪਤ ਕਰਦੀ ਹੈ। ਭਾਵੇਂ ਸਤਿਗੁਰੂ ਜੀ ਨੂੰ ਭਗਤ ਕਬੀਰ ਜੀ ਦੀਆਂ ਇਹਨਾਂ ਪੰਕਤੀਆਂ ਦਾ ਵੀ ਗਿਆਨ ਸੀ, ਜਿਹੜੀਆਂ ਕਿ ਉਹਨਾਂ ਦੇ ਆਪਣੇ ਤਜਰਬੇ ਦੀ ਜਾਣਕਾਰੀ ਦਿੰਦੀਆਂ ਹਨ, ਪਰ ਸਤਿਗੁਰ ਜੀ ਨੇ ਆਪਣਾ ਫਰਜ਼ ਨਿਭਾਉਣਾ ਸੀ। ਉਹਨਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਸੀ ਕਿ ਉਹਨਾਂ ਦੀ ਗੱਲ ਕੌਣ ਮੰਨਦਾ ਤੇ ਕੌਣ ਨਹੀਂ ਮੰਨਦਾ ਹੈ। ਉਹਨਾਂ ਦੇ ਸਾਹਮਣੇ ਤਾਂ ਸਵਾਲ ਕੇਵਲ ਇਹ ਸੀ ਕਿ ਆਮ ਜਨਤਾ ਨੂੰ ਕੁਮਾਰਗ ਪਾਉਣ ਵਾਲਿਆਂ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ। ਉਹ ਜਾਣਦੇ ਸਨ ਕਿ ਜੇ ਜੋਗੀ ਸਾਡੀ ਗੱਲ ਉੱਤੇ ਧਿਆਨ ਨਾ ਵੀ ਦੇਣ ਤਾਂ ਕਮ ਸੇ ਕਮ ਉਹਨਾਂ ਦਾ ਪਖੰਡਵਾਦ, ਉਹਨਾਂ ਦਾ ਝੂਠ ਆਮ ਜਨਤਾ ਦੇ ਸਾਹਮਣੇ ਨੰਗਾ ਹੋ ਜਾਵੇਗਾ, ਜਿਸ ਤੋਂ ਉਹਨਾਂ ਦਾ ਪ੍ਰਭਾਵ ਆਮ ਜਨਤਾ 'ਤੇ ਘੱਟ ਜਾਵੇਗਾ ਤੇ ਆਮ ਲੋਕ ਉਹਨਾਂ ਦੇ ਪਿੱਛੇ ਲੱਗ ਕੇ ਡੁੱਬਣੋਂ ਤਾਂ ਬਚ ਜਾਣਗੇ। ਇਸ ਲਈ ਸਤਿਗੁਰ ਜੀ ਜਾਣਦੇ ਹੋਏ ਵੀ ਇਹ ਦੰਭੀ ਗੁਰੂਆਂ ਲੋਕਾਂ ਨੂੰ ਕੁਰਾਹੇ ਪਾਉਣ ਵਾਲੇ ਸੱਚ ਦੀ ਗੱਲ ਨੂੰ ਘੱਟ ਹੀ ਕਬੂਲਿਆ ਕਰਦੇ ਹਨ। ਫਿਰ ਵੀ ਉਹ ਕੁੱਤੇ ਦੀ ਪੂਛ ਨੂੰ ਸਿੱਧੀ ਕਰਨ ਵਾਲਾ ਕੰਮ ਕਰਦੇ ਰਹੇ। ਜਿਵੇਂ ਕਹਿੰਦੇ ਹਨ ਕਿ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ, ਇਸੇ ਤਰ੍ਹਾਂ ਜਿਹੜੇ ਪਖੰਡੀ ਬਾਬੇ ਹੁੰਦੇ ਸੱਚ ਨੂੰ ਸਮਝਦੇ ਨਹੀਂ ਹੈਗੇ। ਪਰ ਫਿਰ ਵੀ ਗੁਰਮੁਖ ਜਿਹੜਾ ਸਮੇਂ-ਸਮੇਂ 'ਤੇ ਯਤਨ ਕਰਦੇ ਰਹਿੰਦੇ ਤਾਂ ਕਿ ਸੰਗਤ ਇਸ ਤੋਂ ਅਵੇਅਰ ਹੋ ਜਾਵੇ। ਭਗਤ ਕਬੀਰ ਜੀ ਵੀ ਕੁਝ ਅਜਿਹਾ ਹੀ ਸੰਕੇਤ ਇਹਨਾਂ ਪੰਕਤੀਆਂ ਵਿੱਚ ਦੇ ਰਹੇ ਹਨ। ਕਹਾ ਸਵਾਨ ਕੋ ਸਿਮਰਤੀ ਸੁਨਾਏ, ਕਹਾਂ ਸਾਕਤ ਪੈ ਹਰਿ ਗੁਣ ਗਾਏ। ਰਾਮ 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 ਰਮੈ ਰਮ ਰਹੀਐ, ਸਾਕਤ ਸਿਉ ਭੂਲ ਨਹੀਂ ਕਹੀਏ ਰਹਾਓ। ਕਊਆ ਕਹਾਂ ਕਪੂਰ ਚਰਾਏ, ਕਹਾਂ ਵਿਸਿਅਰ ਕੋ दूध पियाए। सत संगत मिल बवेक बुध होई, पार स्पर्श लोहा कंचन सोई। साकत स्वान सब करे कराया, जो तुर लिखिया सो कर्म कमाया। अमृत लै लै नीम संचाई, कहत कबीर उहाँ को सहज न जाई। ਕਬੀਰ ਜੀ ਦਾ ਕਹਿਣਾ ਹੈ ਕਿ ਕੁੱਤੇ ਨੂੰ ਸਿਮਰਤੀ ਸੁਣਾਉਣ ਦਾ ਕੀ ਲਾਭ, ਸਾਕਤ ਹਰੀ ਦੇ ਗੁਣ ਗਾਇਨ ਕਿੱਦਾਂ ਕਰ ਸਕਦਾ ਹੈ। ਭਾਵ ਮਨਮਤੀਆਂ ਹਰ ਗੁਣ ਗਾਇਨ ਕਰ ਸਕੇ ਅਜਿਹਾ ਸੰਭਵ ਨਹੀਂ ਹੈ। ਇਸ ਲਈ ਹਰੀ ਗੁਣ ਗਾਉਣ ਦੀ ਸਿੱਖਿਆ ਸਾਕਤ ਨੂੰ ਭੁੱਲ ਕੇ ਵੀ ਨਹੀਂ ਦੇਣੀ ਚਾਹੀਦੀ। ਆਪਣੇ ਆਪ ਵਿੱਚ ਹੀ ਸਹਿਜ ਧਿਆਨ ਮਗਨ ਰਹਿਣਾ ਚਾਹੀਦਾ ਹੈ। ਕਊਆ ਕਪੂਰ ਦਾ ਚੋਗਾ ਕਿਵੇਂ ਚੁੱਗ ਸਕਦਾ ਹੈ? ਉਹ ਤਾਂ ਗੰਦਗੀ ਦਾ ਗਾਹਕ ਹੈ। ਸੱਪ ਨੂੰ ਦੁੱਧ ਪਿਲਾਉਣ ਦੀ ਕੀ ਲੋੜ ਹੈ, ਜਦ ਕਿ ਦੁੱਧ ਪੀ ਕੇ ਵੀ ਉਸਦੇ ਅੰਦਰੋਂ ਇਸ ਦੁੱਧ ਤੋਂ ਜ਼ਹਿਰ ਹੀ ਪੈਦਾ ਹੋਇਆ ਕਰਦੀ ਹੈ। ਇਸ ਤਰ੍ਹਾਂ ਸਾਕਤ ਗਿਆਨ ਲੈ ਕੇ ਉਸਦੀ ਦੁਰਵਰਤੋਂ ਹੀ ਕਰਿਆ ਕਰਦੇ ਹਨ। ਸਤ ਸੰਗਤ ਵਿੱਚ ਮਿਲ ਕੇ ਹੀ ਵਿਵੇਕ ਬੁੱਧ ਪ੍ਰਗਟ ਹੋਇਆ ਕਰਦੀ ਹੈ। ਭਾਵ ਹੁਕਮ ਵਿੱਚ ਚੱਲ ਕੇ ਜਿਹੜਾ ਲੋਹਾ ਪਾਰਸ ਨੂੰ ਛੂਹ ਜਾਵੇ ਉਹੀ ਸੋਨਾ ਬਣਿਆ ਕਰਦਾ ਹੈ, ਪਰ ਜਿਹੜਾ ਮਨ ਗਿਆਨ ਨੂੰ ਕਬੂਲ ਹੀ ਨਾ ਕਰੇ ਉਸ ਉੱਤੇ ਅਸਰ ਕਿਵੇਂ ਹੋ ਸਕਦਾ ਹੈ। ਸਾਕਤ ਤੇ ਸਵਾਨ ਹੰਕਾਰੀ ਪੁਰਸ਼ ਅਤੇ ਕੁੱਤਾ ਸਭ ਪਰਮੇਸ਼ਰ ਦਾ ਕਿਰਾਇਆ ਹੀ ਕਰਦੇ ਹਨ। ਜੇਕਰ ਨਿੰਮ ਨੂੰ ਅੰਮ੍ਰਿਤ ਨਾਲ ਵੀ ਪਾਲਿਆ ਜਾਵੇ ਤਾਂ ਵੀ ਉਸਦਾ ਕੌੜਾ ਸੁਭਾਅ ਨਹੀਂ ਜਾਇਆ ਕਰਦਾ। ਜੋਗੀਆਂ ਦੇ ਮੁਖੀ ਨੂੰ ਭਗਤ ਕਬੀਰ ਦੇ ਇਸ ਸ਼ਬਦ ਵਿੱਚ ਵਰਤੇ ਲਫ਼ਜ਼ਾਂ ਸਵਾਨ, ਸਾਕਤ, ਕਊਆ, ਵਿਸਿਆਰ ਅਤੇ ਨਿੰਮ ਨਾਲ ਤੁਲਨਾ ਦਿੱਤੀ ਜਾਵੇ ਤਾਂ ਉਸ ਨਾਲ ਕੋਈ ਜ਼ਿਆਦਤੀ ਵਾਲੀ ਗੱਲ ਨਹੀਂ ਹੈ, ਕਿਉਂਕਿ ਉਸਨੇ ਸਤਿਗੁਰ ਜੀ ਦੇ ਸਾਰੇ ਉਪਦੇਸ਼ ਨੂੰ ਰੱਦੀ ਦੀ ਟੋਕਰੀ ਵਿੱਚ ਸੁੱਟ ਦਿੱਤਾ।
ਸਤਿਗੁਰੂ ਜੀ ਨੂੰ ਉਲਟੀ ਯੋਗਮਤ ਦੀ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ, ਜਿਸ ਨੂੰ ਕਿ ਸਤਿਗੁਰੂ ਜੀ ਨੇ ਪਹਿਲਾਂ ਹੀ ਇੱਕ ਦਿਸ਼ਾਹੀਨ ਹੋਏ ਲੋਕਾਂ ਦੀ ਬੁੱਧੀ ਦੀ ਉਪਜ ਦੱਸਿਆ ਹੈ। ਕਹਿਣ ਦਾ ਭਾਵ ਇਹ ਹੈ ਕਿ ਜੋਗੀਆਂ ਦੇ ਮੁਖੀ ਲੋਹਰੀਪਾਂ ਨੇ ਸਤਿਗੁਰੂ ਜੀ ਦੇ ਬ੍ਰਹਮ ਗਿਆਨ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ। ਉਸ ਨੂੰ ਤਾਂ ਆਪਣੀ ਵੱਡੀ ਉਮਰ ਜਾਂ ਸਿੱਖੀ ਸੇਵਕੀ ਦਾ ਨਸ਼ਾ ਚੜ੍ਹਿਆ ਹੋਇਆ ਮਾਲੂਮ ਹੁੰਦਾ ਹੈ। ਨਹੀਂ ਤਾਂ ਸਤਿਗੁਰੂ ਜੀ ਵਾਂਗ ਉਹ ਵੀ ਪਹਿਲਾਂ ਦਲੀਲਾਂ ਰਾਹੀਂ ਆਪਣੀ ਯੋਗਮਤ ਦੀ ਵਿਚਾਰਧਾਰਾ ਨੂੰ ਸਹੀ ਸਿੱਧ ਕਰਦਾ, ਪਰ ਉਸਨੇ ਸਤਿਗੁਰੂ ਜੀ ਦੀ ਕਿਸੇ ਗੱਲ ਨੂੰ ਵੀ ਗਲਤ ਨਹੀਂ ਆਖਿਆ, ਚੁੱਪ ਕਰਕੇ ਸਾਰੀ ਗੱਲ ਸੁਣਦਾ ਰਿਹਾ। ਇਸ ਦਾ ਅਰਥ ਸਾਫ਼ ਹੈ ਕਿ ਸਤਿਗੁਰੂ ਜੀ ਦੇ ਤਰਕਾਂ ਦਾ ਲੋਹਰੀਪਾ ਕੋਲ ਕੋਈ ਉੱਤਰ ਨਹੀਂ ਸੀ। ਸਤਿਗੁਰੂ ਜੀ ਦੇ ਸਾਹਮਣੇ ਸਾਰੇ ਜੋਗੀ ਲਾਜਵਾਬ ਹੋ ਜਾਣ ਉਪਰੰਤ ਜੋਗੀ ਦਾ ਸਤਿਗੁਰੂ ਜੀ ਨੂੰ ਯੋਗਮਤ ਧਾਰਨ ਕਰਨ ਲਈ ਆਖਣਾ ਆਪਣੇ ਆਪ ਨੂੰ ਗੁਰੂ ਕਹਾਉਣ ਵਾਲੇ ਕਿਸੇ ਵੀ ਵਿਅਕਤੀ ਲਈ ਇੱਕ ਬਹੁਤ ਹੀ ਨੀਵੀਂ ਪੱਧਰ ਦੀ ਗੱਲ ਸਮਝੀ ਜਾਣੀ ਚਾਹੀਦੀ ਹੈ, ਜਿਸ ਵਿੱਚ ਜੋਗੀਆਂ ਦੇ ਮੁਖੀ ਦਾ ਹੰਕਾਰ ਸਾਫ਼ ਦਿਖਾਈ ਦੇ ਰਿਹਾ ਹੈ। ਲੋਹਰੀਪਾ ਸਤਿਗੁਰੂ ਜੀ ਨੂੰ ਇਹ ਕਹਿ ਰਿਹਾ ਹੈ ਕਿ ਜਿਸ ਤਰ੍ਹਾਂ ਅਸੀਂ ਯੋਗਮਤ ਵਾਲਿਆਂ ਨੇ ਯੋਗਮਤ ਦਾ ਸਿੱਕਾ ਸੰਸਾਰ ਦੇ ਸਾਰੇ ਲੋਕਾਂ ਨੂੰ ਮਨਾਇਆ ਹੋਇਆ ਹੈ, ਇਸੇ ਰਸਤੇ ਤੁਸੀਂ ਵੀ ਚੱਲ ਕੇ ਆਓ। ਜੇ ਲੋਕ ਤੁਹਾਡੀ ਗੱਲ ਮੰਨ ਕੇ ਤੁਹਾਡੇ ਮਤ ਨਾਲ ਜੁੜ ਜਾਣ, ਉਸ ਤੋਂ ਬਾਅਦ ਹੀ ਅਸੀਂ ਯੋਗਮਤ ਨੂੰ ਤਿਆਗਣ ਬਾਰੇ ਸੋਚ ਸਕਦੇ ਹਾਂ। ਨਹੀਂ ਤਾਂ ਆਪਣਾ ਬਣਿਆ ਬਣਾਇਆ ਰਾਜ ਕੋਈ ਦੂਸਰੇ ਨੂੰ ਦੇ ਦੇਵੇ, ਐਸਾ ਮੂਰਖ ਸੰਸਾਰ ਵਿੱਚ ਅੱਜ ਤੱਕ ਕੋਈ ਸੁਣਨ ਵਿੱਚ ਨਹੀਂ ਆਇਆ। ਅੱਜ ਦੀ ਘੜੀ ਤਾਂ ਇਹ ਗੱਲ ਠੀਕ ਹੈ ਕਿ ਤੁਸੀਂ ਯੋਗਮਤ ਧਾਰਨ ਕਰਕੇ ਸਾਡੇ ਵਿੱਚ ਸ਼ਾਮਲ ਹੋ ਜਾਓ। ਦਰਸ਼ਨ ਭੇਖ ਕਰੋ ਜੋਗਿੰਦਰਾ ਮੁੰਦਰਾ ਝੋਲੀ ਖਿੰਤਾ। ਜੋਗੀਆਂ ਦਾ ਸਭ ਤੋਂ ਵੱਡਾ ਭੇਖ, ਜਿਸ ਨੂੰ ਕਿ ਅਸੀਂ ਦਰਸ਼ਨੀ ਭੇਖ ਆਖਦੇ ਹਾਂ, ਤੁਸੀਂ ਇਸ ਨੂੰ ਧਾਰਨ ਕਰ ਲਵੋ। ਉਸ ਦਰਸ਼ਨੀ ਭੇਖ ਵਾਲੇ ਜੋਗੀ ਜਟਾ ਜੂਠ ਸਾਬਤ ਸੂਰਤ ਹੀ ਰਹਿੰਦੇ ਹਨ। ਤੁਹਾਨੂੰ ਕੇਵਲ ਮੁੰਦਰਾ ਝੋਲੀ ਅਤੇ ਗੋਦੜੀ ਹੀ ਅਪਣਾ ਲੈਣ ਦੀ ਲੋੜ ਪਵੇਗੀ। ਫਿਰ ਤੁਸੀਂ ਦਰਸ਼ਨੀ ਭੇਖ ਦੇ ਧਾਰਨੀ ਹੋ ਕੇ ਜੋਗੀਆਂ ਦੇ ਕੁੱਲ 12 ਧੂਣਿਆਂ ਵਿੱਚੋਂ ਮੁੱਖ ਧੂਣੇ ਨਾਲ ਸੰਬੰਧਿਤ ਹੋ ਜਾਓਗੇ। ਬਾਹਰ ਅੰਤਰ ਏਕ ਸਰੇਵੋ ਖਟ ਦਰਸ਼ਨ ਇੱਕ ਪੰਥ। ਫਿਰ ਇਹ 12 ਦੇ 12 ਧੂਣਿਆਂ ਵਾਲੇ ਜੋਗੀ ਤੁਹਾਨੂੰ ਆਪਣਾ ਸਰਵ ਸ੍ਰੇਸ਼ਟ ਗੁਰੂ ਜੋਗੀ ਮੰਨ ਲੈਣਗੇ। ਯੋਗਮਤ ਦਾ ਇਹ ਪੰਥ ਹਿੰਦੁਸਤਾਨ ਦੇ 6 ਮੁਖੀ ਪੰਥਾਂ ਵਿੱਚੋਂ ਇੱਕ ਹੈ। ਇਨ ਵਿਧ ਮਨ ਸਮਝਾਈਏ ਪੁਰਖਾ ਬੋਹੜ ਚੋਟ ਨਾ ਖਾਈਏ। ਇਸ ਤਰੀਕੇ ਨਾਲ ਮਨ ਨੂੰ ਸਮਝਾ ਲਈਦਾ ਹੈ, ਫਿਰ ਕਾਲ ਦੇ ਡੰਡੇ ਦੀ ਚੋਟ ਤੋਂ ਬਚ ਜਾਈਦਾ ਹੈ। ਪਰ ਸਤਿਗੁਰੂ ਜੀ ਨੇ ਲੋਹਰੀਪਾ ਦੀ ਗੱਲ ਨੂੰ 2 ਟੂਕ ਸ਼ਬਦਾਂ ਵਿੱਚ ਕੱਟਦੇ ਹੋਏ ਅੱਗੋਂ ਆਖਿਆ, ਨਾਨਕ ਬੋਲੇ ਗੁਰਮੁਖੀ ਬੂਝੇ ਜੋਗ ਜੁਗਤੀ ਇਬ ਪਾਈਏ। ਕਿ ਨਾਥ ਜੀ ਗੁਰਮੁਖ ਤਾਂ ਪਹਿਲਾਂ ਹੀ ਪਰਮੇਸ਼ਰ ਨਾਲ ਜੁੜੇ ਹੁੰਦੇ ਹਨ, ਉਹਨਾਂ ਨੂੰ ਜੋਗ ਜੁਗਤੀ ਦੀ ਪੜ੍ਹਨ ਦੀ ਲੋੜ ਨਹੀਂ ਹੁੰਦੀ। ਤੁਹਾਡੇ ਵਾਲੀ ਜੋਗ ਜੁਗਤੀ ਤਾਂ ਮਨਮੁੱਖਾਂ ਦੇ ਪੜ੍ਹਨ ਵਾਲੀ ਵਿੱਦਿਆ ਹੈ। ਗੁਰਮੁਖ ਤਾਂ ਸਭ ਜਾਣੀ ਜਾਣ ਹੁੰਦੇ ਹਨ, ਸਾਰੀ ਗੱਲ ਉਹਨਾਂ ਨੇ ਬੁੱਝ ਲਈ ਹੁੰਦੀ ਹੈ। ਅੰਤਰ ਸ਼ਬਦ ਨਿਰੰਤਰ ਮੁਦਰਾ ਹਉਮੈ ਮਮਤਾ ਦੂਰ ਕਰੀ। ਕਾਮ ਕ੍ਰੋਧ ਅਹੰਕਾਰ ਨਿਵਾਰੈ ਗੁਰ ਕੇ ਸ਼ਬਦ ਸੋ ਸਮਝ ਪਰੀ। ਖਿੰਤਾ ਝੋਲੀ ਭਰਪੁਰ ਰਹਿਆ ਨਾਨਕ ਤਾਰੇ ਏਕ ਹਰੀ। ਸਾਚਾ ਸਾਹਿਬ ਸਾਚੀ ਨਾਈ ਪਰਖੇ ਗੁਰ ਕੀ ਬਾਤ ਖਰੀ। ਲੋਹਰੀਪਾ ਨੇ ਗੁਰੂ ਜੀ ਨੂੰ ਯੋਗਮਤ ਦਾ ਦਰਸ਼ਨੀ ਭੇਖ ਧਾਰਨ ਕਰਕੇ ਮਨ ਨੂੰ ਸਮਝਾ ਲੈਣ ਦੀ ਵਕਾਲਤ ਕੀਤੀ ਸੀ। ਉਸ ਦਾ ਵਿਸਥਾਰ ਪੂਰਵਕ ਉੱਤਰ ਸਤਿਗੁਰੂ ਜੀ ਇਸ ਪਦੇ ਵਿੱਚ ਦਿੰਦੇ ਹੋਏ ਆਖਦੇ ਹਨ ਕਿ ਮਨ ਆਪਣੇ ਆਪ ਹੀ ਨਹੀਂ ਸਮਝਿਆ ਕਰਦਾ। ਮਨ ਨੂੰ ਸਮਝਾਉਣ ਲਈ ਗੁਰ ਸ਼ਬਦ ਗੁਰ ਉਪਦੇਸ਼ ਦੀ ਲੋੜ ਹੁੰਦੀ ਹੈ, ਜਿਸ ਦਾ ਜ਼ਿਕਰ ਤੁਸੀਂ ਨਹੀਂ ਕੀਤਾ। ਸਾਚ ਸ਼ਬਦ ਬਿਨ ਮੁਕਤੀ ਹੋ ਜਾਵੇ ਕਿਵੇਂ ਸੰਭਵ ਹੈ। ਇਸ ਲਈ ਗੁਰਮਤਿ ਦੇ ਧਾਰਨੀ ਗੁਰ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਨਿਰੰਤਰ ਆਪਣੇ ਮਨ ਅੰਦਰ ਹੀ ਇਸ ਨੂੰ ਵਿਚਾਰਦੇ ਰਹਿੰਦੇ ਹਨ। ਨਿਰੰਤਰ ਸ਼ਬਦ ਨਾਲ ਜੁੜੇ ਰਹਿਣ ਕਰਕੇ ਉਹਨਾਂ ਦੀ ਸ਼ਬਦ ਵਿਚਾਰ ਵਾਲੀ ਮੁਦਰਾ ਹਮੇਸ਼ਾ ਬਣੀ ਰਹਿੰਦੀ ਹੈ। ਸ਼ਬਦ ਵਿਚਾਰ ਵਿੱਚ ਗੱਡੀ ਹੋਈ ਸੁਰਤ ਗੁਰਮੁਖਾਂ ਦੀ ਸੁਰਤ ਨਿਰੰਤਰ ਮੁਦਰਾ ਬਣਾ ਦਿੰਦੀ ਹੈ। ਗੁਰ ਉਪਦੇਸ਼ ਵਿੱਚੋਂ ਪ੍ਰਾਪਤ ਹੋਈ ਸਮਝ ਕਾਮ ਕ੍ਰੋਧ ਅਤੇ ਹੰਕਾਰ ਨੂੰ ਨਸ਼ਟ ਕਰ ਦਿੰਦੀ ਹੈ। ਬਾਕੀ ਰਹੀ ਗੱਲ ਖਿੰਤਾ ਝੋਲੀ ਦੀ, ਜਿਸ ਦਾ ਕਿ ਸੰਬੰਧ ਤੁਹਾਡੇ ਯੋਗ ਮਤ ਅਨੁਸਾਰ ਕੇਵਲ ਭੇਖ ਨਾਲ ਹੈ, ਪਰ ਗੁਰਮਤ ਗਿਆਨ ਯੋਗ ਅਨੁਸਾਰ ਇਹ ਖਿੰਤਾ ਤੇ ਝੋਲੀ ਦੋਵੇਂ ਨਿਰਾਕਾਰ ਹਨ। ਜਿਵੇਂ ਫਰਮਾਨ ਹੈ, ਪਾਪ ਪੁੰਨ ਦੋਏ ਬੈਲ ਵਸਾਹੇ ਪਵਨ ਪੂੰਜੀ ਪ੍ਰਗਾਸਿਓ। ਤ੍ਰਿਸ਼ਨਾ ਗੁਣ ਭਰੀ ਘਟ ਪੀਤਰ ਇਨ ਬਿਦ ਟਾਂਡ ਵਿਸਾਹਿਓ। ਇੱਥੇ ਕਬੀਰ ਜੀ ਤ੍ਰਿਸ਼ਨਾ ਰੂਪੀ ਗੁਣ ਜੋ ਹਿਰਦੇ ਅੰਦਰ ਭਰੀ ਹੋਈ ਹੈ ਨੂੰ ਹੀ ਗੁਰਮਤਿ ਦੇ ਗਿਆਨ ਯੋਗ ਦੀ ਝੋਲੀ ਆਖਦੇ ਹਨ। ਇਹ ਤ੍ਰਿਸ਼ਨਾ ਦੀ ਝੋਲੀ ਸੰਸਾਰੀ ਪਦਾਰਥਾਂ ਨਾਲ ਭਰੀ ਨਹੀਂ ਜਾ ਸਕਦੀ। ਗੁਰਮੁਖ ਇਸ ਨੂੰ ਗਿਆਨ ਨਾਲ ਭਰਦੇ ਹਨ। ਕਿਨਹੀ ਬੰਜਿਆ ਕਾਂਸੀ ਤਾਂਬਾ ਕਿਨਹੀ ਲੌਂਗ ਸੁਪਾਰੀ। ਸੰਤੋ ਬੰਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ। ਹੀਰਾ ਹਾਥ ਚੜਿਆ ਨਿਰਮੋਲ ਛੂਟ ਗਈ ਸੰਸਾਰੀ ਰਹਾਓ।
साचे लाए तो सच लागे, साचे के व्यवहारी, साची वस्त के भार चलाए, पहुँचे जाए भंडारी। आपे रतन जवाहर मानक, आपे है पासारी, आपे दैदस आप चलावे, निश्चल है व्यापारी। मन कर बैल सुरत कर पैंडा, ज्ञान गुण पर डारी, कहत कबीर सुनो रे संतो, निभी खेप हमारी। इस शब्द चो पता लगता है कि तृष्णा नूं ही इहों कह लो कि पदार्थां दी भुख जो मन अंदर हुंदी है उसनूं गुण मन्निया गया है। इस शब्द अनुसार मन रूपी बल्द उत्ते तृष्णा दी गुण लद्दी हुई है, भाव माया ਦੀਆਂ ਇਛਾਵਾਂ ਹਨ, ਜਿਸ ਨੂੰ ਕਿ ਸੰਸਾਰੀ ਲੋਕ ਤਾਂ ਕਾਂਸੀ ਤਾਂਬਾ ਜਾਂ ਲੌਂਗ ਸਵਾਰੀ ਜਿਹੇ ਸੰਸਾਰੀ ਪਦਾਰਥਾਂ ਨਾਲ ਭਰ ਰਹੇ ਹਨ, ਪਰ ਗੁਰਮੁਖ ਇਸ ਵਿੱਚ ਗਿਆਨ ਪਦਾਰਥ ਭਰਦੇ ਹਨ। ਗੁਰ ਗਿਆਨ ਪਦਾਰਥ ਨਾਮ ਹੈ ਕਿ ਜਿਹੜਾ ਨਾਮ ਉਹਨੂੰ ਗਿਆਨ ਪਦਾਰਥ ਗੁਰਬਾਣੀ ਮੰਨਦੀ ਹੈ, ਕਿਉਂਕਿ ਉਹ ਨਾਮ ਗਿਆਨ ਦੇ ਵਪਾਰੀ ਹੁੰਦੇ ਹਨ। ਗੁਰਮੁਖਾਂ ਨੂੰ ਗਿਆਨ ਪਦਾਰਥ ਲੱਭ ਪੈਂਦਾ ਹੈ, ਇਸ ਲਈ ਉਹ ਸੰਸਾਰੀ ਵਸਤੂਆਂ ਦੀ ਥਾਂ ਆਪਣੀ ਝੋਲੀ ਨੂੰ ਨਾਮ ਪਦਾਰਥ ਨਾਲ ਭਰਿਆ ਕਰਦੇ ਹਨ। ਉਂਝ ਵੀ ਤ੍ਰਿਸ਼ਨਾ ਰੂਪੀ ਝੋਲੀ ਗਿਆਨ ਪਦਾਰਥਾਂ ਬਿਨਾਂ ਸੰਸਾਰ ਦੇ ਸਾਰੇ ਪਦਾਰਥਾਂ ਨਾਲ ਵੀ ਭਰ ਨਹੀਂ ਸਕਦੀ। ਸਰਵ ਵਿਆਪੀ ਪਰਮੇਸ਼ਰ ਨੂੰ ਗੁਰਮੁਖ ਦਸਾਂ ਦਿਸ਼ਾਵਾਂ ਵਿੱਚ ਫੈਲਿਆ ਦੇ ਕੇ ਇਸ ਨੂੰ ਆਪਣੀ ਗੋਦੜੀ ਬਣਾ ਲੈਂਦੇ ਹਨ। ਸੁਰਤ ਸ਼ਬਦ ਵਿੱਚ ਨਿਰੰਤਰ ਜੁੜੀ ਹੋਈ ਗਿਆਨ ਦਾ ਭੰਡਾਰਨ ਖਜ਼ਾਨਾ ਇਕੱਠਾ ਕਰਕੇ ਆਪਣੀ ਤ੍ਰਿਸ਼ਨਾ ਅਤੇ ਭੁੱਖ ਪੂਰੀ ਤਰ੍ਹਾਂ ਮਿਟਾ ਕੇ ਪਰਮ ਆਨੰਦ ਦੀ ਪ੍ਰਾਪਤੀ ਕਰ ਲੈਂਦੇ ਹਨ। ਸਾਚਾ ਸਾਹਿਬ ਸੱਚਾ ਗਿਆਨ ਜਦੋਂ ਹਿਰਦੇ ਵਿੱਚ ਭਰਪੂਰ ਹੋ ਜਾਂਦਾ ਹੈ, ਫਿਰ ਉਹ ਸੰਸਾਰ ਦੇ ਸਾਰੇ ਗੁਰੂਆਂ ਦੇ ਖਰੇ ਤੇ ਖੋਟੇ ਉਪਦੇਸ਼ ਦੀ ਪਰਖ ਕਰਨ ਦੇ ਸਮਰੱਥ ਹੁੰਦਾ ਹੈ। ਉਸਨੂੰ ਫਿਰ ਕੋਈ ਗਲਤ ਉਪਦੇਸ਼ ਨਾਲ ਆਪਣੇ ਪਿੱਛੇ ਨਹੀਂ ਲਗਾ ਸਕਦਾ। ਉਹ ਤਾਂ ਕਰਤੇ ਪੁਰਖ ਦਾ ਹੀ ਸਰੂਪ ਹੁੰਦਾ ਹੈ। ਊਂਦੋ ਖੱਪਰ ਪੰਜ ਭੂ ਟੋਪੀ, ਕਾਇਆ ਕੜਾਸਨ ਮਨ ਜਾਗੋਟੀ, ਸਤ ਸੰਤੋਖ ਸੰਜਮ ਹੈ ਨਾਲ, ਨਾਨਕ ਗੁਰਮੁਖੀ ਨਾਮ ਸੰਭਾਲ। ਆਪਣੀ ਗੱਲ ਨੂੰ ਹੋਰ ਅੱਗੇ ਵਧਾਉਂਦੇ ਹੋਏ ਸਤਿਗੁਰੂ ਜੀ ਜੋਗੀਆਂ ਨੂੰ ਆਖਦੇ ਹਨ ਕਿ ਤੁਹਾਡੇ ਹੱਥ ਵਿਚਲਾ ਖੱਪਰ ਵੀ ਬਾਹਰਲੇ ਸਰੀਰ ਦੀ ਆਪਣੀ ਪੂਰਤੀ ਲਈ ਹੀ ਤੁਸੀਂ ਰੱਖਦੇ ਹੋ। ਪਰਮੇਸ਼ਰ ਦੇ ਨਾਲ ਮਿਲਾਪ ਕਰਾ ਦੇਣ ਵਿੱਚ ਇਸ ਦਾ ਕੋਈ ਯੋਗਦਾਨ ਸਾਨੂੰ ਨਜ਼ਰ ਨਹੀਂ ਆਉਂਦਾ। ਅਸਲੀ ਖੱਪਰ ਤਾਂ ਤੁਹਾਡੇ ਅੰਦਰ ਤੁਹਾਡਾ ਮਨ ਹੈ, ਜਿਸ ਦੀ ਤ੍ਰਿਪਤੀ ਲਈ ਕੋਈ ਧਰਮ ਮਾਰਗ ਅਪਣਾਈਦਾ ਹੈ। ਮਾਇਆ ਨਾਲ ਇਸ ਦੀ ਤ੍ਰਿਪਤੀ ਜੇਕਰ ਹੋ ਜਾਂਦੀ ਤਾਂ ਧਰਮ ਧਾਰਨ ਕਰਨ ਦੀ ਲੋੜ ਹੀ ਨਹੀਂ ਸੀ, ਪਰ ਤੁਸੀਂ ਤਾਂ ਯੋਗ ਮਤ ਧਾਰਨ ਕਰਕੇ ਵੀ ਇਸ ਖੱਪਰ ਨੂੰ ਮਾਇਕ ਪਦਾਰਥਾਂ ਨਾਲ ਭਰ ਕੇ ਤ੍ਰਿਪਤ ਹੋ ਜਾਣ ਦੇ ਉਲਟੇ ਰਸਤੇ ਪੈ ਗਏ ਹੋ। ਜੇ ਤੁਸੀਂ ਆਪਣੇ ਮਨ ਨੂੰ ਤ੍ਰਿਪਤ ਕਰਨਾ ਚਾਹੁੰਦੇ ਹੋ ਤਾਂ ਇਸ ਨੂੰ ਮਾਇਆ ਵੱਲੋਂ ਪਲਟ ਕੇ ਗੁਰ ਸ਼ਬਦ ਗੁਰ ਉਪਦੇਸ਼ ਸੁਣ ਕੇ ਗੁਰ ਗਿਆਨ ਨਾਲ ਭਰਨਾ ਸ਼ੁਰੂ ਕਰ ਦੇਵੋ ਅਤੇ ਪੰਜ ਭੂਤਕ ਸਰੀਰ ਨੂੰ ਹੀ ਆਪਣੀ ਅੰਦਰਲੀ ਕਾਇਆ ਸਰੀਰ ਦੀ ਟੋਪੀ ਬਣਾ ਕੇ ਅੰਦਰਲੀ ਕਾਇਆ ਨੂੰ ਆਪਣੇ ਮਨ ਦੀ ਕੜਾਸਨ ਭਾਵ ਟੇਕ ਬਣਾ ਲਓ ਅਤੇ ਆਪਣੇ ਹੋਏ ਸੁੱਤੇ ਹੋਏ ਮਨ ਨੂੰ ਜਾਗੋਟੀ ਜਗਾ ਕੇ ਸਹਿਜ ਸਮਾਧ ਲਗਾ ਲਓ। ਇਸ ਤਰੀਕੇ ਨਾਲ ਤੁਸੀਂ ਨਿਰੰਕਾਰ ਗਿਆਨ ਯੋਗ ਦੇ ਜੋਗੀ ਬਣ ਜਾਓਗੇ। ਇਹ ਯੋਗ ਸਦਾ ਸਥਿਰ ਰਹਿਣ ਵਾਲਾ ਸਹਿਜ ਯੋਗ ਹੈ। ਸਤਿਗੁਰੂ ਜੀ ਨੇ ਜੋਗੀਆਂ ਦੇ ਸਾਰੇ ਚਿੰਨ੍ਹਾਂ ਦੇ ਨਿਰਾਕਾਰੀ ਰੂਪ ਜੋਗੀਆਂ ਨੂੰ ਸਮਝਾ ਕੇ ਅਤੇ ਮਨ ਨੂੰ ਅਸਲੀ ਜੋਗੀ ਬਣਾ ਕੇ ਯੋਗ ਮਾਰਗ ਦਾ ਗਿਆਨ ਯੋਗ ਹੀ ਸਮਝਾਇਆ ਹੈ। ਸਤਿਗੁਰੂ ਜੀ ਦਾ ਭਾਵ ਹੈ ਕਿ ਲੀਨਤਾ ਨਿਰਾਕਾਰੀ ਮਨ ਨੇ ਨਿਰਾਕਾਰ ਪਰਮੇਸ਼ਰ ਨਾਲ ਹੋਣਾ ਹੈ। ਭਾਵ ਮਨ ਦੇ ਗਿਆਨ ਨੇ ਗੁਰ ਉਪਦੇਸ਼ ਨੂੰ ਲੈ ਕੇ ਗੁਰ ਗਿਆਨ ਵਿੱਚ ਹੀ ਆਪਣੇ ਆਪ ਨੂੰ ਲੀਨ ਕਰ ਦੇਣਾ ਹੈ। ਭਾਵ ਜਿਹੜਾ ਆਪਣੇ ਮਨ ਦੀ ਮਰਜ਼ੀ ਆਪਣੇ ਮਨ ਦਾ ਗਿਆਨ ਆ, ਜਿਹੜਾ ਅਗਿਆਨਤਾ ਹੈ, ਉਸਨੂੰ ਗੁਰ ਗਿਆਨ ਵਿੱਚ ਬਦਲ ਲੈਣਾ ਹੈ। ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲੈਣਾ ਹੈ। ਇਸ ਤਰ੍ਹਾਂ ਜਿਹੜਾ ਮਨ ਦਾ ਜਿਹੜੀ ਆਪਣੀ ਬੁੱਧੀ ਨੇ ਛੱਡਣੀ ਹੈ ਤੇ ਸਤਿਗੁਰ ਵਾਲੀ ਮੱਤ ਲੈਣੀ ਹੈ। ਇਸ ਵੇਲੇ ਮਨ ਅੰਦਰ ਗਿਆਨਤਾ ਹੈ, ਪਰ ਥੋੜ੍ਹਾ ਹੋਣ ਕਰਕੇ ਹਿਰਦਾ ਗਿਆਨ ਨਾਲ ਭਰਪੂਰ ਨਹੀਂ ਹੈ। ਜਦੋਂ ਗੁਰ ਉਪਦੇਸ਼ ਦੁਆਰਾ ਹੋਰ ਗਿਆਨ ਪ੍ਰਾਪਤ ਹੋ ਕੇ ਹਿਰਦਾ ਭਰ ਜਾਵੇਗਾ, ਪਹਿਲਾ ਗਿਆਨ ਵੀ ਇਸ ਗਿਆਨ ਵਿੱਚ ਹੀ ਸਮਾ ਜਾਵੇਗਾ। ਇਸ ਨੂੰ ਮਨ ਦਾ ਸਮਾ ਜਾਣਾ ਆਖਿਆ ਗਿਆ ਹੈ। ਮਨ ਦਾ ਪਹਿਲਾ ਗਿਆਨ ਹੀ ਮਨ ਹੁੰਦਾ ਹੈ, ਬਾਅਦ ਵਿੱਚ ਪ੍ਰਾਪਤ ਹੋਇਆ ਗਿਆਨ ਗੁਰ ਰੂਪ ਹੁੰਦਾ ਹੈ। ਇਸ ਤਰੀਕੇ ਨਾਲ ਪਹਿਲਾਂ ਥੋੜ੍ਹਾ ਗਿਆਨ ਬਾਅਦ ਵਿੱਚ ਪ੍ਰਾਪਤ ਹੋਏ ਬਹੁਤੇ ਗਿਆਨ ਵਿੱਚ ਹੀ ਮੌਜੂਦ ਰਹਿੰਦਾ ਹੈ, ਸਮਾਇਆ ਰਹਿੰਦਾ ਹੈ। ਕਵਨ ਸੋ ਗੁਪਤਾ ਕਵਨ ਸੋ ਮੁਕਤਾ, ਕਵਨ ਸੋ ਅੰਤਰ ਬਾਹਰ ਜੁਗਤਾ, ਕਵਨ ਸੋ ਆਵੈ ਕਵਨ ਸੋ ਜਾਏ, ਕਵਨ ਸੋ ਤ੍ਰਿਭਵਨ ਰਹਿਆ ਸਮਾਏ। ਭਾਵੇਂ ਹੁਣ ਤੱਕ ਦੀ ਚਰਚਾ ਵੀ ਕੋਈ ਘੱਟ ਮਹੱਤਵਪੂਰਨ ਨਹੀਂ ਸੀ। ਜੋਗੀਆਂ ਦੇ ਸਵਾਲ ਤਾਂ ਜ਼ਿਆਦਾ ਕਰਕੇ ਸਰੀਰਕ ਭੇਖ ਜਾਂ ਬਾਹਰਲੇ ਸਰੀਰ ਤੱਕ ਹੀ ਸੀਮਿਤ ਸਨ, ਪਰ ਸਤਿਗੁਰੂ ਜੀ ਨੇ ਆਪਣੇ ਬੁੱਧ ਬਲ ਨਾਲ ਉਹਨਾਂ ਨੂੰ ਗਿਆਨ ਮਾਰਗ ਨਾਲ ਜੋੜ ਕੇ ਗੁਰਮਤਿ ਅਨੁਸਾਰ ਉਹਨਾਂ ਦੇ ਉੱਤਰ ਦੇ ਕੇ ਗੋਸ਼ਟੀ ਨੂੰ ਅਤਿਅੰਤ ਮਹੱਤਵਪੂਰਨ ਬਣਾ ਦਿੱਤਾ। ਜੋਗੀਆਂ ਨੇ ਸਤਿਗੁਰੂ ਜੀ ਦੀ ਕਿਸੇ ਗੱਲ ਦਾ ਵਿਰੋਧ ਨਹੀਂ ਕੀਤਾ, ਕਿਉਂਕਿ ਐਸੀ ਕੋਈ ਕੱਚੀ ਗੱਲ ਸਤਿਗੁਰੂ ਜੀ ਨੇ ਜਵਾਬ ਦੇਣ ਸਮੇਂ ਕੀਤੀ ਹੀ ਨਹੀਂ ਸੀ।
ਜਿਸ ਨੂੰ ਕਿ ਕੱਟਿਆ ਜਾ ਸਕਦਾ ਹੋਵੇ। ਹਰ ਕਿਸੇ ਪ੍ਰਸ਼ਨ ਦਾ ਉੱਤਰ ਸਤਿਗੁਰੂ ਜੀ ਨੇ ਸਾਚ ਸ਼ਬਦ ਦੇ ਨਾਲ ਮਿਲਾ ਕੇ ਹੀ ਕੀਤਾ। ਗੁਰ ਸ਼ਬਦ ਤੇ ਗੁਰ ਗਿਆਨ ਨਾਲ ਹੀ ਗਿਆਨ ਯੋਗ ਨਾਲ ਸੰਬੰਧਿਤ ਹਰ ਪ੍ਰਸ਼ਨ ਦਾ ਉੱਤਰ ਸਤਿਗੁਰੂ ਜੀ ਦਿੰਦੇ ਰਹੇ। ਕਿਸੇ ਇੱਕ ਥਾਂ ਵੀ ਜੋਗੀਆਂ ਨੂੰ ਕਿੰਤੂ ਕਰਨ ਦਾ ਮੌਕਾ ਨਹੀਂ ਦਿੱਤਾ। ਹੁਣ ਜੋਗੀਆਂ ਦਾ ਮੁਖੀ ਲੋਹਰੀਪਾ ਵੀ ਨਿਰਾਕਾਰੀ ਪ੍ਰਸ਼ਨਾਂ ਦਾ ਪ੍ਰਹਾਰ ਕਰਨ ਲੱਗ ਪਿਆ ਦਿਖਾਈ ਦਿੰਦਾ ਹੈ, ਜਿਸ ਨਾਲ ਚਰਚਾ ਦਾ ਵਿਸ਼ਾ ਅਤ ਸੂਖਮ ਮਹੱਤਵਪੂਰਨ ਦੌਰ ਵਿੱਚ ਪਹੁੰਚ ਗਿਆ ਲੱਗਦਾ ਹੈ। ਲੋਹਰੀਪਾ ਦਾ ਇਹ ਪ੍ਰਸ਼ਨ ਹੈ ਕਿ ਨਿਰਾਕਾਰ ਬਾਰੇ, ਜਿਨ੍ਹਾਂ ਵਿੱਚ ਉਸਨੇ ਪੁੱਛਿਆ ਕਿ ਕਵਨ ਸੋ ਗੁਪਤਾ, ਭਾਵ ਉਹ ਨਿਰਾਕਾਰ ਚੀਜ਼ ਕੀ ਹੈ ਜਿਹੜੀ ਸਰਵਵਿਆਪੀ ਹੁੰਦਾ ਹੋਇਆ ਵੀ ਸਾਡੇ ਲਈ ਗੁਪਤਾ ਭਾਵ ਇੱਕ ਬੁਝਾਰਤ ਬਣਿਆ ਹੋਇਆ ਹੈ। ਕਵਨ ਸੋ ਮੁਕਤਾ, ਜਿਸ ਨੂੰ ਤੁਸੀਂ ਜੀਵਨ ਮੁਕਤ ਆਖਦੇ ਹੋ, ਉਹ ਕੌਣ ਹੈ? ਜਦ ਕਿ ਇਹ ਦੋਨੇ ਗੁਪਤਾ ਅਤੇ ਮੁਕਤਾ ਨਿਰਾਕਾਰ ਹੀ ਹਨ। ਕਵਨ ਸੋ ਅੰਤਰ ਬਾਹਰ ਯੁਕਤਾ, ਭਾਵ ਜਿਸ ਯੁਕਤੀ ਨਾਲ ਉਹ ਨਿਰਾਕਾਰ ਸਰਵਵਿਆਪੀ ਵੀ ਹੈ ਅਤੇ ਸਭ ਦੇ ਅੰਦਰ ਮੌਜੂਦ ਵੀ ਹੈ। ਕਵਨ ਸੋ ਆਵੇ ਕਵਨ ਸੋ ਜਾਏ। ਤੋ ਜੋਗੀ ਦਾ ਭਾਵ ਇਹ ਹੈ ਕਿ ਜੀਵ ਜਨਮ ਕਿਉਂ ਲੈਂਦਾ ਹੈ ਤੇ ਮਰਦਾ ਕਿਉਂ ਹੈ, ਤੇ ਕਿਹੜਾ ਹੈਗਾ ਜਿਹੜਾ ਤਿੰਨਾਂ ਭਾਵਨਾ ਵਿੱਚ ਸਮਾਇਆ ਰਹਿੰਦਾ ਹੈ। ਇਹ ਜੀਵ ਸਰਵਵਿਆਪੀ ਪਰਮੇਸ਼ਰ ਵਿੱਚ ਕਿਸ ਤਰੀਕੇ ਨਾਲ ਸਮਾ ਜਾਂਦਾ ਹੈ। ਲੋਹਰੀਪਾ ਦੇ ਪ੍ਰਸ਼ਨਾਂ ਦਾ ਉੱਤਰ ਦਿੰਦੇ ਹੋਏ ਸਤਿਗੁਰੂ ਜੀ ਆਖਦੇ ਹਨ, ਘਟ ਘਟ ਗੁਪਤਾ ਗੁਰਮੁਖੀ ਮੁਕਤਾ, ਅੰਤਰ ਬਾਹਰ ਸ਼ਬਦ ਸੋ ਜੁਗਤਾ, ਮਨਮੁਖ ਬਿਨਸੇ ਆਵੇ ਜਾਏ, ਨਾਨਕ ਗੁਰਮੁਖੀ ਸਾਚ ਸਮਾਏ। ਜਿਸ ਨੂੰ ਤੁਸੀਂ ਗੁਪਤ ਆਖਦੇ ਹੋ ਉਹ ਹਰ ਹਿਰਦੇ ਵਿੱਚ ਮੌਜੂਦ ਹੈ। ਜਦ ਮਨ ਆਪ ਹੁਦਰਾ ਚੱਲਣਾ ਛੱਡ ਦੇਵੇ, ਗੁਰ ਦੀ ਮੱਤ ਦਾ ਅਨੁਸਾਰੀ ਹੋ ਕੇ ਚੱਲੇ, ਫਿਰ ਉਸਨੂੰ ਜੀਵਨ ਮੁਕਤ ਹੀ ਸਮਝਣਾ ਚਾਹੀਦਾ ਹੈ। ਗੁਰ ਕੀ ਮੱਤ ਨਾਲ ਜੁੜਿਆ ਹੋਇਆ ਮਨ ਪਰਮੇਸ਼ਰ ਵਿੱਚ ਲੀਨ ਹੁੰਦਾ ਹੈ। ਬ੍ਰਹਮ ਗਿਆਨ ਸਰੂਪ ਪਰਮੇਸ਼ਰ ਆਪ ਆਪਣਾ ਅੰਤਰਮੁਖੀ ਰੂਪ ਆਪਣੇ ਹੁਕਮ ਸ਼ਬਦ ਦੁਆਰਾ ਸ੍ਰਿਸ਼ਟੀ ਰਚ ਕੇ ਪ੍ਰਗਟ ਹੁੰਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਜੋ ਦੀਸੇ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਇਸ ਨੂੰ ਸਤਿਗੁਰੂ ਜੀ ਸ਼ਬਦ ਦੀ ਜੁਗਤੀ ਨਾਲ ਪਰਮੇਸ਼ਰ ਦਾ ਗੁਪਤ ਤੋਂ ਪ੍ਰਗਟ ਹੋ ਜਾਣਾ ਆਖਦੇ ਹਨ। ਕਿਸੇ ਗੁਪਤ ਗਿਆਨ ਨੂੰ ਉਪਦੇਸ਼ ਦੁਆਰਾ ਪ੍ਰਗਟ ਦੇਣਾ ਵੀ ਇਸੇ ਵਿਧੀ ਦਾ ਨਾਮ ਹੈ। ਸਤਿਗੁਰੂ ਜੀ ਦਾ ਕਹਿਣਾ ਕਿ ਜਿੰਨਾ ਚਿਰ ਜੀਵ ਆਪਣੀ ਖੋਟੀ ਮੱਤ ਅਧੀਨ ਚੱਲਦਾ ਹੈ, ਉਹ ਜੰਮਣ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਪਰ ਗੁਰ ਕੀ ਮੱਤ, ਗੁਰ ਸ਼ਬਦ ਲੈ ਕੇ ਗੁਰਮੁਖ ਬਣ ਜਾਣ ਉਪਰੰਤ ਆਪਣੀ ਹਉਮੈ, ਆਪਣੇ ਕੂਗਿਆਨ ਦਾ ਨਾਸ਼ ਕਰਕੇ ਸੱਚ ਸਰੂਪ ਸਦਾ ਸਿਰ ਰਹਿਣ ਵਾਲੇ ਪਰਮੇਸ਼ਰ ਵਿੱਚ ਸਮਾ ਜਾਂਦਾ ਹੈ। ਜੋਗੀਆਂ ਦਾ ਮੁਖੀ ਲੋਹਰੀਪਾ ਦਾ ਖਿਆਲ ਹੋਵੇਗਾ ਕਿ ਮੇਰੇ ਇਸ ਪ੍ਰਸ਼ਨ ਵਿੱਚੋਂ ਸਤਿਗੁਰੂ ਜੀ ਕੋਈ ਐਸਾ ਨੁਕਤਾ ਨਹੀਂ ਉਠਾ ਸਕਣਗੇ ਜਿਸ ਨਾਲ ਜੋਗੀਆਂ ਦੀ ਮੱਤ ਨੂੰ ਸੱਟ ਵੱਜਦੀ ਹੋਵੇ। ਪਰ ਸਤਿਗੁਰੂ ਜੀ ਨੇ ਘੱਟ ਘੱਟ ਗੁਪਤਾ ਆ ਕੇ ਜੋਗ ਮੱਤ ਉੱਤੇ ਆਪਣੀ ਗਿਆਨ ਖੜਗ ਦਾ ਪ੍ਰਹਾਰ ਕੀਤਾ, ਜਿਸ ਵਿੱਚੋਂ ਤਰਕ ਇਹ ਹੈ ਕਿ ਜੇ ਪਰਮੇਸ਼ਰ ਨੂੰ ਘੱਟ ਭਾਵ ਹਿਰਦੇ ਅੰਦਰ ਗੁਪਤ ਮੰਨ ਲਈਏ ਤਾਂ ਉਸਦੀ ਆਵਾਜ਼ ਸ਼ਬਦ ਕਿਵੇਂ ਸੁਣੀ ਜਾ ਸਕਦੀ ਹੈ, ਜਿਹੜੀ ਤੁਸੀਂ ਸੁਣ ਸਮਾਂ ਸਮੇਂ ਸੁਣਨ ਦੀ ਗੱਲ ਕਰਦੇ ਹੋ। ਕਿਉਂਕਿ ਗੁਪਤਾ ਉਸ ਨੂੰ ਕਿਹਾ ਜਾ ਸਕਦਾ ਹੈ ਜਿਹੜਾ ਕਿਸੇ ਤਰ੍ਹਾਂ ਨਾਲ ਵੀ ਸਾਡੇ ਗਿਆਨ, ਅੰਦਰਿਆ ਅਤੇ ਮਨ ਬੁੱਧੀ ਦੀ ਪਕੜ ਤੋਂ ਪਰੇ ਹੋਵੇ। ਜਿਸ ਤੋਂ ਸਿੱਧ ਇਹ ਹੁੰਦਾ ਕਿ ਸੁਣ ਸਮਾਧੀ ਸਮੇਂ ਜੋ ਕੁਝ ਤੁਹਾਨੂੰ ਸੁਣਾਈ ਦਿੰਦਾ ਉਹ ਸਭ ਮਾਇਆ ਰੂਪ ਨਿਰਾਰਥਕ ਸ਼ਬਦ ਹੈ, ਜਿਸ ਵਿੱਚੋਂ ਗਿਆਨ ਪ੍ਰਾਪਤ ਹੋ ਨਹੀਂ ਸਕਦਾ। ਉਸ ਨੂੰ ਸਾਜ ਸ਼ਬਦ ਨਹੀਂ ਮੰਨਿਆ ਜਾ ਸਕਦਾ, ਜਦ ਕਿ ਮੁਕਤੀ ਤਾਂ ਸਾਜ ਸ਼ਬਦ ਨਾਲ ਮਿਲਣੀ ਹੈ। ਇਸ ਤੋਂ ਵੀ ਅਗਲੀ ਗੱਲ ਹੈ, ਇਹ ਤੁਹਾਡੇ ਇਸ ਸ਼ਬਦ ਨਾਲ ਸੁਰਤ ਉਤਨੀ ਦੇਰ ਹੀ ਜੁੜੀ ਰਹਿੰਦੀ ਹੈ ਜਿੰਨੀ ਦੇਰ ਉਸਦਾ ਸਰੀਰ ਨਾਲ ਸੰਬੰਧ ਹੈ। ਤੇ ਜੇ ਇਸ ਸ਼ਬਦ ਨੂੰ ਮੁਕਤੀ ਦਾ ਆਧਾਰ ਬਣਾ ਲਿਆ ਜਾਵੇ ਤਾਂ ਫਿਰ ਸਰੀਰ ਬਿਨਸ ਜਾਣ ਤੋਂ ਬਾਅਦ ਸੁਰਤ ਕਿਸ ਜਗ੍ਹਾ ਜਾ ਕੇ ਜੁੜ ਕੇ ਰਹਿ ਸਕਦੀ ਹੈ। ਇਸ ਤੋਂ ਇਹ ਵੀ ਸਿੱਧ ਹੁੰਦਾ ਹੈ ਕਿ ਤੁਹਾਡਾ ਜੋਗਮਾਤ ਦੀ ਵਿਧੀ ਦੁਆਰਾ ਮੁਕਤੀ ਪ੍ਰਾਪਤ ਕੀਤੀ ਨਹੀਂ ਜਾ ਸਕਦੀ। ਕਿਉਂ ਕਰ ਬਾਧਾ ਸਰਪ ਨਹੀਂ ਖਾਧਾ, ਕਿਉਂ ਕਰ ਖੋਇਆ ਕਿਉਂ ਕਰ ਲਾਧਾ, ਕਿਉਂ ਕਰ ਨਿਰਮਲ ਕਿਉਂ ਕਰ ਅੰਧਿਆਰਾ, ਇਹ ਤੱਤ ਵਿਚਾਰੇ ਸੋ ਗੁਰੂ ਹਮਾਰਾ। ਜੋਗੀਆਂ ਦੇ ਮੁਖੀ ਲੋਹਰੀਪਾ ਨੂੰ ਪਹਿਲੀ ਵਾਰ ਇਤਨੇ ਸੂਖਮ ਤਰੀਕੇ ਨਾਲ ਜੋਗਮਤ ਨੂੰ ਕਿਸੇ ਵਿਅਕਤੀ ਨੇ ਗਲਤ ਸਿੱਧ ਕਰਕੇ ਦਰਸਾਇਆ ਹੋਵੇ, ਇਸ ਤਰ੍ਹਾਂ ਲੱਗਦਾ ਹੈ। ਇਤਨੀ ਬੁਰੀ ਤਰ੍ਹਾਂ ਨਾਲ ਲਾਜਵਾਬ ਹੋਇਆ ਲੋਹਰੀਪਾ ਸਤਿਗੁਰੂ ਜੀ ਅੱਗੇ ਧਰਮ ਚਰਚਾ ਦਾ ਅਗਲਾ ਪ੍ਰਸ਼ਨ ਇਹ ਕਹਿ ਕੇ ਪੇਸ਼ ਕਰਦਾ ਹੈ ਕਿ ਸਾਨੂੰ ਇਸ ਪ੍ਰਸ਼ਨ ਦਾ ਉੱਤਰ ਦੇ ਦਿਓ ਤਾਂ ਅਸੀਂ ਸਾਰੀ ਜੋਗਮਤ ਵਾਲੇ ਉਸ ਨੂੰ ਆਪਣਾ ਗੁਰੂ ਮੰਨਣ ਲਈ ਤਿਆਰ ਹਾਂ। ਇਹ ਤੱਤ ਵਿਚਾਰੇ ਸੋ ਗੁਰੂ ਹਮਾਰਾ, ਜਿਹੜਾ ਇਸ ਤੱਤ ਦੀ ਵਿਚਾਰ ਕਰੇਗਾ ਤੱਤ ਗਿਆਨ ਦੀ, ਤੇ ਅਸੀਂ ਉਸ ਨੂੰ ਆਪਣਾ ਗੁਰੂ ਮੰਨ ਲਾਂਗੇ। ਕਿਉਂਕਿ ਸਤਿਗੁਰੂ ਜੀ ਨੇ ਪਿਛਲੇ ਸਾਰੇ ਪ੍ਰਸ਼ਨਾਂ ਦਾ ਉੱਤਰ ਤੱਤ ਗਿਆਨ ਦੀ ਰੋਸ਼ਨੀ ਵਿੱਚ ਦਿੱਤਾ ਹੈ। ਤੱਤ ਗਿਆਨ ਦੀ ਰੋਸ਼ਨੀ ਵਿੱਚੋਂ ਦਿੱਤਾ ਹੋਇਆ ਉੱਤਰ ਮੁਕੰਮਲ ਤੇ ਸਹੀ ਹੁੰਦਾ ਹੈ, ਭਾਵ ਉਸ ਤੇ ਅੱਗੇ ਕਿੰਤੂ ਨਹੀਂ ਕੀਤਾ ਜਾਂਦਾ। ਜਿੰਨੇ ਵੀ ਜਵਾਬ ਸਤਿਗੁਰੂ ਜੀ ਨੇ ਹੁਣ ਤੱਕ ਚਰਚਾ ਵਿੱਚ ਦਿੱਤੇ ਹਨ, ਉਹਨਾਂ ਉੱਤੇ ਇੱਕ ਜਗ੍ਹਾ ਵੀ ਕਿੰਤੂ ਜੋਗੀਆਂ ਵੱਲੋਂ ਨਹੀਂ ਹੋ ਸਕਿਆ। ਪਰ ਜੋਗੀਆਂ ਦੀ ਇੱਕ ਵੀ ਗੱਲ ਐਸੀ ਨਹੀਂ ਜਿਸ ਨੂੰ ਸਤਿਗੁਰੂ ਜੀ ਨੇ ਆਪਣੇ ਤਰਕ ਨਾਲ ਕੱਟਿਆ ਨਾ ਹੋਵੇ ਜਾਂ ਉਸ ਨੂੰ ਗਲਤ ਸਿੱਧ ਨਾ ਕਰ ਦਿੱਤਾ ਹੋਵੇ। ਇੱਥੋਂ ਤੱਕ ਕਿ ਪਿਛਲੇ ਅਤਿਅੰਤ ਸੂਖਮ ਸਵਾਲ ਵਿੱਚੋਂ ਗੁਰੂ ਜੀ ਨੇ ਖੋਟ ਸਿੱਧ ਕਰ ਦਿੱਤੀ। ਹੁਣ ਤਾਂ ਕੇਵਲ ਇੱਕੋ ਹੀ ਰਸਤਾ ਜੋਗੀਆਂ ਕੋਲ ਬਚਿਆ ਸੀ,
ਉਹ ਆਪਣੀ ਆਖਰੀ ਸਵਾਲ ਪੇਸ਼ ਕਰਕੇ ਸਤਿਗੁਰੂ ਜੀ ਦੀ ਮੱਤ ਅੱਗੇ ਆਪਣੀ ਹਾਰ ਮੰਨ ਲੈਣ। ਇਹੀ ਗੱਲ ਜੋਗੀ ਕਰ ਰਹੇ ਹਨ। ਕਿਉਂ ਕਰ ਬਾਧਾ ਸਰਪ ਨਹੀਂ ਖਾਧਾ। ਆ ਕੇ ਜੋਗੀਆਂ ਦਾ ਮੁੱਖੀ ਪ੍ਰਸ਼ਨ ਪੁੱਛ ਰਿਹਾ ਹੈ ਕਿ ਜੀਵਨ ਮਰਨ ਦੇ ਗੇੜ ਵਿੱਚ ਕਿਵੇਂ ਪੈ ਗਿਆ। ਇਹ ਤਾਂ ਪਰਮੇਸ਼ਰ ਵਿੱਚ ਲੀਨ ਸੀ, ਫਿਰ ਮਾਇਆ ਰੂਪ ਸਪਨੀ ਇਸ ਨੂੰ ਕਿਵੇਂ ਨਿਗਲ ਗਈ। ਕਿਉਂ ਕਰ ਖੋਇਆ। ਇਸ ਜੀਵ ਨੇ ਆਪਣਾ ਗਿਆਨ ਰਤਨ ਕਿਵੇਂ ਗਵਾ ਲਿਆ। ਕਿਉਂ ਕਰ ਲਾਤਾ। ਹੁਣ ਕਿਸ ਤਰੀਕੇ ਨਾਲ ਇਸ ਜੀਵ ਨੂੰ ਇਸ ਦਾ ਗਿਆਨ ਰਤਨ ਪ੍ਰਾਪਤ ਹੋਵੇ। ਕਿਉਂ ਕਰ ਨਿਰਮਲ। ਇਹ ਜੀਵ ਨਿਰਮਲ ਕਿਵੇਂ ਹੋ ਸਕਦਾ। ਕਿਉਂ ਕਰ ਅੰਧਿਆਰਾ ਅਤੇ ਜੀਵ ਅੰਦਰ ਜਿਹੜੀ ਅਗਿਆਨਤਾ ਦਾ ਅੰਧਕਾਰ ਕਿਸ ਤਰ੍ਹਾਂ ਨਸ਼ਟ ਹੋ ਸਕਦਾ ਹੈ। ਇਹਨਾਂ ਗੱਲਾਂ ਦਾ ਸਹੀ ਉੱਤਰ ਦੇ ਕੇ ਜੇ ਕੋਈ ਸਾਡੀ ਤਸੱਲੀ ਕਰਾ ਦੇਵੇ ਤਾਂ ਅਸੀਂ ਉਸਨੂੰ ਗੁਰੂ ਮੰਨ ਲਵਾਂਗੇ। ਧਰਮ ਚਰਚਾ ਦੀ ਦੁਨੀਆ ਵਿੱਚ ਇਹ ਸਭ ਤੋਂ ਵੱਡਾ ਤੇ ਆਖਰੀ ਪ੍ਰਸ਼ਨ ਹੈ। ਇੱਥੇ ਆ ਕੇ ਧਰਮ ਚਰਚਾ ਦਾ ਵਿਸ਼ਾ ਉਲਝਿਆ ਹੀ ਰਹਿੰਦਾ ਹੈ। ਕੋਈ ਵੀ ਦਿਸ਼ਾਹੀਨ ਮਤ ਇੱਥੇ ਅੱਪੜ ਕੇ ਆਪਣੇ ਆਪ ਨੂੰ ਬਚਾਉਣ ਲਈ ਆਪਾ ਵਿਰੋਧੀ ਲੀਲਾ ਕਰਦੀ ਹੈ। ਇਸ ਲਈ ਇਸ ਪੜਾਅ ਤੇ ਧਰਮ ਚਰਚਾ ਗੋਰਖਧੰਦਾ ਬਣ ਕੇ ਰਹਿ ਜਾਂਦੀ ਹੈ, ਕਿਉਂਕਿ ਜਿਸ ਕੋਲ ਇਸ ਦਾ ਸਹੀ ਉੱਤਰ ਹੋਵੇਗਾ, ਕੁਦਰਤੀ ਗੱਲ ਹੈ ਦੂਸਰੇ ਲੋਕ ਹੋਰ ਮਤਾਂ ਵਾਲੇ ਉਸ ਅੱਗੇ ਸਿਰ ਝੁਕਾ ਕੇ ਆਪਣੀ ਹਾਰ ਮੰਨ ਰਹਿਣਗੇ। ਇਸ ਲਈ ਜੋਗੀਆਂ ਨੇ ਵੀ ਸਹੀ ਉੱਤਰ ਮਿਲਣ ਉਪਰੰਤ ਹੀ ਸਤਿਗੁਰੂ ਜੀ ਦੀ ਵਿਚਾਰਧਾਰਾ ਨੂੰ ਸ਼ੁੱਧ ਵਿਚਾਰਧਾਰਾ ਮੰਨ ਕੇ ਅਪਣਾ ਲੈਣ ਲਈ ਵਾਅਦਾ ਕੀਤਾ। ਸਤਿਗੁਰੂ ਜੀ ਨੇ ਜੋਗੀਆਂ ਦੀ ਪੂਰੀ ਤਸੱਲੀ ਆਪਣੇ ਜਵਾਬ ਰਾਹੀਂ ਕਰਵਾ ਦਿੱਤੀ। ਇਸ ਤੋਂ ਅਗਲਾ ਗੋਸ਼ਟੀ ਦਾ ਭਾਗ ਉਪਦੇਸ਼ ਰੂਪ ਹੀ ਭਾਵ ਹੈ। ਇਸ ਤੋਂ ਅੱਗੇ ਜੋਗੀ ਸਤਿਗੁਰੂ ਜੀ ਨੂੰ ਆਪਣੇ ਨਾਲੋਂ ਸ੍ਰੇਸ਼ਟ ਗਿਆਨਵਾਨ ਮੰਨ ਕੇ ਉਹਨਾਂ ਕੋਲੋਂ ਜਾਣਕਾਰੀ ਪ੍ਰਾਪਤ ਕਰਦੇ ਹਨ ਅਤੇ ਆਪਣੀਆਂ ਸ਼ੰਕਾਵਾਂ ਦਾ ਨਿਵਾਰਨ ਕਰਦੇ ਹਨ। ਦੁਰਮਤ ਬਾਧਾ ਸਰਪ ਨੀ ਖਾਧਾ, ਮਨਮੁਖ ਖੋਇਆ ਗੁਰਮੁਖੀ ਲਾਧਾ। ਸਤਿਗੁਰ ਮਿਲੇ ਅੰਧੇਰਾ ਜਾਏ, ਨਾਨਕ ਹਉਮੈ ਮੇਟ ਸਮਾਏ। ਪਿਛਲੇ ਪਦ ਵਿੱਚ ਕੀਤੇ ਪ੍ਰਸ਼ਨ ਕਿਉਂ ਕਰ ਬਾਧਾ ਸਰਪ ਨੀ ਖਾਧਾ ਦੇ ਉੱਤਰ ਵਿੱਚ ਸਤਿਗੁਰੂ ਜੀ ਆਖ ਰਹੇ ਹਨ ਕਿ ਦੁਰਮਤ ਦਾ ਬਾਧਾ ਤੇ ਸਰਪ ਨੀ ਖਾਧਾ, ਕਿ ਖੋਟੀ ਮਤ ਮਤ ਅਤੇ ਮਨ ਜਿਹੜੇ ਸੁੰਨ ਹੋ ਕੇ ਚਿੱਤ ਵਿੱਚ ਸਮਾਏ ਹੋਏ ਸਨ, ਜੇ ਫਿਰ ਜਾਗ ਪੈਣ ਭਾਵ ਮਨ ਦੀ ਮਤ ਸਪਣੀ ਜੇ ਫਿਰ ਪ੍ਰਗਟ ਹੋ ਜਾਵੇ ਤਾਂ ਇਹ ਜੀਵਾਂ ਨੂੰ ਆਪਣੇ ਲਪੇਟੇ ਵਿੱਚ ਲੈ ਕੇ ਉਲਟ ਰਸਤੇ ਪਾ ਦਿੰਦੀ ਹੈ, ਜਿਸ ਉੱਤੇ ਚੱਲ ਕੇ ਜੀਵ ਆਪਣਾ ਗਿਆਨ ਰਤਨ ਖੋਹ ਬੈਠਦਾ ਹੈ। ਕਿਉਂਕਿ ਇਸ ਦੇ ਅੰਦਰ ਦੂਸਰੀ ਭਾਵਨਾ ਜਾਗ ਪੈਂਦੀ ਹੈ। ਸੁਰਤੀ ਨਾਮ ਰਸ ਨਾਲੋਂ ਟੁੱਟਣ ਸਾਰ ਜੀਵ ਦਾ ਕਨੈਕਸ਼ਨ ਮੇਲ ਪਰਮੇਸ਼ਰ ਨਾਲੋਂ ਟੁੱਟ ਜਾਂਦਾ ਹੈ। ਬਲ ਛੁੱਟ ਕੇ ਉਹ ਬੰਧਨ ਪਰੇ ਕਛੂ ਨਾ ਹੋਤ ਪਾਏ ਦੀ ਹਾਲਤ ਪੈਦਾ ਹੋ ਜਾਂਦੀ ਹੈ। ਅਗਲਾ ਸਵਾਲ ਜੋਗੀਆਂ ਦਾ ਕਿਉਂ ਕਰ ਖੋਇਆ ਕਿਉਂ ਕਰ ਲਾਧਾ ਸੀ। ਸਤਿਗੁਰ ਜੀ ਉੱਤਰ ਹੈ ਕਿ ਮਨਮੁਖ ਖੋਇਆ ਗੁਰਮੁਖੀ ਲਾਧਾ, ਕਿ ਮਨ ਦੀ ਮਤ ਦੇ ਜਾਗ ਪੈਣ ਕਾਰਨ ਜੀਵ ਮਨਮੁਖ ਹੋ ਗਿਆ, ਜਿਸ ਤੇ ਗਿਆਨ ਸਰੂਪ ਪਰਮੇਸ਼ਰ ਵੱਲ ਇਸ ਨੇ ਪਿੱਠ ਕਰ ਲਈ। ਪਰਮੇਸ਼ਰ ਤੋਂ ਮਿਲਣ ਵਾਲੀ ਰੌਸ਼ਨੀ ਇਸ ਜੀਵ ਨੂੰ ਮਿਲਣੀ ਬੰਦ ਹੋ ਗਈ। ਭਰਮ ਦਾ ਅੰਧਕਾਰ ਇਸ ਦੇ ਹਿਰਦੇ ਬ੍ਰਹਮੰਡ ਵਿੱਚ ਛਾ ਗਿਆ ਤੇ ਇਸ ਦਾ ਕਨੈਕਸ਼ਨ ਇਸ ਦਾ ਮੇਲ ਪਾਰ ਬ੍ਰਹਮ ਨਾਲੋਂ ਕੱਟਿਆ ਗਿਆ, ਹੁਕਮ ਨਾਲੋਂ ਕੱਟਿਆ ਗਿਆ। ਇਸ ਤਰੀਕੇ ਨਾਲ ਆਪਣੀ ਮਨਮੁਖਤਾ ਕਾਰਨ ਆਪਣੇ ਹਿਰਦੇ ਵਿੱਚ ਗਿਆਨ ਰਤਨ ਖੋਹ ਲਿਆ। ਹੁਣ ਇਹ ਜੀਵ ਗੁਰਮੁਖ ਬਣ ਜਾਵੇ, ਗੁਰਮਤਿ ਗ੍ਰਹਿਣ ਕਰ ਲਵੇ, ਫਿਰ ਇਸ ਦਾ ਗਿਆਨ ਰਤਨ ਗੁਰਬਾਣੀ ਗੁਰ ਉਪਦੇਸ਼ ਵਿੱਚੋਂ ਇਸ ਨੂੰ ਪ੍ਰਾਪਤ ਹੋ ਸਕਦਾ ਹੈ। ਇਸ ਦੇ ਉਪਰੰਤ ਇਸ ਦਾ ਅੰਦਰਲਾ ਹਨੇਰਾ ਨਸ਼ਟ ਹੋ ਸਕਦਾ ਹੈ। ਇਸ ਲਈ ਸਤਿਗੁਰੂ ਜੀ ਆਖਦੇ ਹਨ, ਸਤਿਗੁਰ ਮਿਲੇ ਅੰਧੇਰਾ ਜਾਏ, ਭਾਵ ਗੁਰਬਾਣੀ ਵਿੱਚੋਂ ਤੱਤ ਗਿਆਨ ਦੀ ਪ੍ਰਾਪਤੀ ਹੋਣ ਨਾਲ ਹਿਰਦੇ ਵਿੱਚੋਂ ਅੰਧਕਾਰ ਸਮਾਪਤ ਹੁੰਦਾ ਹੈ। ਨਾਨਕ ਹਉਮੈ ਮੇਟ ਸਮਾਏ। ਹਿਰਦੇ ਵਿੱਚ ਲਾਏ ਹੋਏ ਹਨੇਰਾ ਹੀ ਜੀਵ ਦੀ ਹਉਮੈ ਦਾ ਕਾਰਨ ਹੈ, ਜਿਸ ਦੇ ਨਸ਼ਟ ਹੋ ਜਾਣ ਨਾਲ ਹਉਮੈ ਮਿਟ ਜਾਂਦੀ ਹੈ ਤੇ ਮਨ ਆਪਣੇ ਅੰਦਰ ਹੀ ਸੁਰਤ ਟਿਕਾ ਕੇ ਸਹਿਜ ਸਮਾਧ ਹੋ ਜਾਂਦਾ ਹੈ। ਗੁਰਮਤਿ ਨੇ ਹਉਮੈ ਰੋਗ ਦੀ ਜੜ ਭਰਮ ਨੂੰ ਮੰਨਿਆ ਹੈ। ਅਗਿਆਨ ਭਰਮ ਦਾ ਹੀ ਬੀਜ ਰੂਪ ਹੈ, ਜਿਸ ਤੋਂ ਹਉਮੈ ਦਾ ਜਨਮ ਹੁੰਦਾ ਹੈ। ਹਉਮੈ ਭਰਮ ਦਾ ਅੰਕੁਰ ਬਣ ਕੇ ਪ੍ਰਗਟ ਹੋ ਜਾਂਦਾ ਹੈ। ਕਾਮ ਕ੍ਰੋਧ ਲੋਭ ਮੋਹ ਇਹ ਹਉਮੈ ਦੇ 4 ਵੱਡੇ ਟਾਹਣੇ ਹਨ, ਜਿਸ ਤੋਂ ਅੱਗੇ ਛੋਟੇ ਟਾਹਣੇ ਟਾਹਣੀਆਂ ਪੱਤੇ ਫੁੱਲ ਫਲ ਆਦਿ ਸਾਰੇ ਇਸ ਬ੍ਰਿਸ਼ ਦੇ ਹਿੱਸੇ ਹਨ। ਇਹ ਵਿਕਾਰ ਰੂਪੀ ਬ੍ਰਿਸ਼ ਮਨੁੱਖੀ ਮਨ ਅੰਦਰ ਹੈ। ਇਹ ਮਾਇਆ ਰੂਪੀ ਬ੍ਰਿਸ਼ ਭਰਮ ਅਗਿਆਨਤਾ ਰੂਪੀ ਜੜ ਵਿੱਚੋਂ ਰਸ ਪ੍ਰਾਪਤ ਕਰਕੇ ਫਲਦਾ ਫੁੱਲਦਾ ਰਹਿੰਦਾ ਹੈ। ਗੁਰਮਤਿ ਵਿੱਚ ਹੰਕਾਰ ਮਾਰਨ ਲਈ ਇਸ ਦੀ ਜੜ ਅਗਿਆਨਤਾ ਨੂੰ ਨਸ਼ਟ ਕਰ ਦੇਣ ਦਾ ਉਪਦੇਸ਼ ਹੈ, ਜਿਸ ਦੇ ਨਸ਼ਟ ਹੋ ਜਾਣ ਨਾਲ ਇਹ ਸਾਰਾ ਬ੍ਰਿਸ਼ ਆਪਣੇ ਆਪ ਹੀ ਨਸ਼ਟ ਹੋ ਜਾਂਦਾ ਹੈ। ਇਸ ਲਈ ਗੁਰਬਾਣੀ ਦਾ ਵਾਕ ਹੈ, ਮਾਰੇ ਇੱਕ ਤਜ ਜਾਏ ਘਣੇ। ਇਸ ਲਈ ਭਗਤ ਕਬੀਰ ਜੀ ਨੇ ਕਿਹਾ, ਧਨ ਜਨਮ ਤਾਹੀ ਕੋ ਗਣੇ, ਮਾਰੇ ਇੱਕ ਤਜ ਜਾਏ ਘਣੇ, ਕਿ ਉਸ ਵਿਅਕਤੀ ਦਾ ਜਨਮ ਧਨ ਗਿਣਿਆ ਜਾਵੇਗਾ ਜਿਸ ਨੇ ਭਰਮ ਦਾ ਨਾਸ਼ ਕਰਕੇ ਬਾਕੀ ਸਮਸਤ ਵਿਕਾਰਾਂ ਨੂੰ ਆਪਣੇ ਅੰਦਰੋਂ ਨਸ਼ਟ ਕਰ ਦਿੱਤਾ ਹੈ। ਇੱਕ ਹੋਰ ਸਲੋਕ ਵਿੱਚ ਭਗਤ ਕਬੀਰ ਜੀ ਆਖਦੇ ਹਨ, ਕਬੀਰ ਇੱਕ ਮਰਨ ਤੇ ਦੋ ਮੂਏ, ਦੋਏ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ, ਚਾਰ ਪੁਰਖ ਦੋਏ ਨਾਰ। ਭਾਵ ਇੱਕ ਦੇ ਮਾਰਨ ਉਪਰੰਤ 5 ਵੱਡੇ ਵਿਕਾਰ ਆਪਣੇ ਆਪ ਹੀ ਮਰ ਜਾਂਦੇ ਹਨ।
ਇਸ ਤਰ੍ਹਾਂ ਮੰਨਣ ਵਾਲਿਆਂ ਦੀ ਗਿਣਤੀ 6 ਹੋ ਜਾਂਦੀ ਹੈ, ਜਿਨ੍ਹਾਂ ਵਿੱਚੋਂ 4 ਪੁਰਖਵਾਚਕ ਹਨ ਤੇ 2 ਇਸਤਰੀਵਾਚਕ ਹਨ। ਪਰ ਗੁਰਮਤ ਨੂੰ ਛੱਡ ਕੇ ਬਾਕੀ ਸਾਰਿਆਂ ਮੱਤਾਂ ਨੇ ਵੱਡੇ ਵਿਕਾਰਾਂ ਦੀ ਗਿਣਤੀ ਕੇਵਲ 5 ਹੀ ਮੰਨੀ ਹੈ। ਇਹਨਾਂ 5 ਦੀ ਜੜ੍ਹ 6ਵਾਂ ਭਰਮ ਹੈ। ਉਹਨਾਂ ਅਨੁਮਤੀਆਂ ਦੀ ਬੁੱਧੀ ਦੀ ਪਕੜ ਵਿੱਚ ਨਹੀਂ ਆ ਸਕਿਆ। ਉਹ ਹੰਕਾਰ ਦਾ ਇਲਾਜ ਕਰਨ ਵਿੱਚ ਲੱਗੇ ਰਹੇ, ਪਰ ਮਨ ਤਾਂ ਆਪ ਹੀ ਇਹ ਹੰਕਾਰ ਸਰੂਪ ਹੈ। ਪਰ ਮਨ ਨੇ ਸਰੀਰ ਨੂੰ ਨਿਸ਼ਾਨਾ ਬਣਾ ਕੇ ਆਪਣੀ ਮੱਤ ਦੁਆਰਾ ਸਰੀਰਕ ਕਿਰਿਆਵਾਂ ਰਾਹੀਂ ਆਪਣਾ ਇਲਾਜ ਕਰਨ ਦਾ ਉਪਰਾਲਾ ਵਿਧੀ ਰੱਖਿਆ। ਜਿੱਥੇ ਮਨ ਦੀ ਸ਼ੁੱਧਤਾ ਦੀ ਜ਼ਰੂਰਤ ਸੀ, ਉੱਥੇ ਤੀਰਥ ਇਸ਼ਨਾਨ ਰਾਹੀਂ ਪਿੰਡਾਂ ਧੋ ਕੇ ਸ਼ੁੱਧੀ ਪ੍ਰਾਪਤ ਕਰ ਲੈਣ ਵਿੱਚ ਵਿਸ਼ਵਾਸ ਕਰ ਲਿਆ। ਮਨ ਦੇ ਮਾਰਨ ਦਾ ਜਦੋਂ ਸਵਾਲ ਆਇਆ ਤਾਂ ਸਰੀਰਕ ਕਸ਼ਟਾਂ ਰਾਹੀਂ ਮਨ ਦੇ ਮਰ ਜਾਣ ਦੇ ਸੰਕਲਪ ਪੈਦਾ ਕਰ ਲਏ। ਕਹਿਣ ਦਾ ਭਾਵ ਇਹ ਕਿ ਮਨ ਦੀ ਬਜਾਏ ਤਨ ਨਾਲ ਜੁੜ ਕੇ ਰਹਿ ਗਏ। ਜਿਵੇਂ ਗੁਰਬਾਣੀ ਦਾ ਵਾਕਿਆ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੋਂਗਮ ਸਾਧੇ, ਪੰਜ ਜਨਾ ਸਿਓ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧੀ ਬਾਧੇ, ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਰਾਓ ਹੁਣ ਇੱਥੇ ਵੀ ਸਤਿਗੁਰੂ ਜੀ ਇਹੋ ਉਪਦੇਸ਼ ਕਰਦੇ ਹਨ ਕਿ ਪਾਠ ਪੜ੍ਹੇ ਔਰ ਵੇਦਾਂ ਦੀ ਵਿਚਾਰ ਕੀਤੀ, ਹੋਰ ਨਿਵਲੀ ਕਰਮ ਕੀਤੇ। ਇਹਨਾਂ ਦੇ ਨਾਲ ਜਿਹੜਾ 5 ਵਿਕਾਰ ਹੈਗੇ, ਉਹਨਾਂ ਨੂੰ ਸੰਗ ਨਹੀਂ ਛੁਟਕਿਆ, ਸਗੋਂ ਕਿ ਹੰਕਾਰ ਵਿੱਚ ਵਾਧਾ ਹੋਇਆ। ਸਤਿਗੁਰੂ ਜੀ ਉਪਦੇਸ਼ ਕਰਦੇ ਕਿ ਪਿਆਰੇ ਇਨ ਵਿਧ ਮਿਲਣ ਨਾ ਜਾਏ। ਇਸ ਤਰੀਕੇ ਨਾਲ ਸੱਚ ਨੂੰ ਸਮਝਿਆ ਨਹੀਂ ਜਾ ਸਕਦਾ ਜਿੰਨਾ ਚਿਰ ਆਪਾਂ ਹਾਰ ਪਰੇ ਸੁਆਮੀ ਕੇ ਦੁਆਰੇ, ਜਿੰਨਾ ਚਿਰ ਆਪਾਂ ਹੁਕਮ ਅੱਗੇ ਸਰੈਂਡਰ ਨਹੀਂ ਹੁੰਦੇ। ਹੁਕਮ ਅੱਗੇ ਸਰੈਂਡਰ ਹੋ ਕੇ ਹੀ, ਹੁਕਮ ਵਿੱਚ ਚੱਲ ਕੇ ਹੀ ਵਿਵੇਕ ਬੁੱਧੀ ਪ੍ਰਾਪਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।